ਅਸਲਾਮ ਅਲੈਕਮ ਅਸਨੈਨ ਨਾਮ ਹੈ ਮੇਰਾ ਅਲੀ ਰਜ਼ਾ ਦਾ ਪੜੋਸੀ ਹਾਂ ਮੈਂ ਅਲੀ ਰਜ਼ਾ ਨੂੰ ਬਚਪਨ 'ਚ ਹੀ ਮਸਲਾ ਸੀ ਦਿਲ ਦਾ ਲੋਕਲ ਡਾਕਟਰ ਨੂੰ ਚੈੱਕ ਕਰਾਇਆ ਤਾਂ ਉਹਨਾਂ ਕਿਹਾ ਜੀ ਤੁਸੀਂ ਕਿਸੇ ਵੱਡੇ ਹੋਸਪਿਟਲ ਲੈ ਜਾਓ ਲਾਹੌਰ ਲੈ ਕੇ ਉਹਨਾਂ ਟੈਸਟ ਵਗੈਰਾ ਕੀਤੇ ਚੈੱਕ ਕੀਤਾ ਉਹਨਾਂ ਕਿਹਾ ਜੇ ਦਿਲ ਦਾ ਮਸਲਾ ਹੈ ਤਾਂ ਇਹਦਾ ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਨਹੀਂ ਹੈ ਉਹ ਦੋ ਚਾਰ ਚਾਰ ਮਹੀਨੇ ਕਰਕੇ ਸਾਨੂੰ ਦੋ ਤਿੰਨ ਸਾਲ ਉਹਨਾਂ ਨੇ ਬੁਲਾਉਂਦੇ ਰਹੇ ਅਤੇ ਕੋਈ ਹੱਲ ਨਹੀਂ ਕੱਢਿਆ ਫਿਰ ਅਸੀਂ ਪ੍ਰਾਈਵੇਟ ਗਏ ਹਾਂ ਉਹਨਾਂ ਨੇ ਬਹੁਤ ਜ਼ਿਆਦਾ ਪੈਸੇ ਮੰਗ ਲਏ ਜਿਹੜੇ ਅਸੀਂ ਪੇ ਨਹੀਂ ਸੀ ਕਰ ਸਕਦੇ ਫਿਰ ਇੱਥੇ ਦੋਸਤ ਸੀ ਜਾਂ ਕੋਈ ਜਾਣਨ ਵਾਲੇ ਉਹਨਾਂ ਨੇ PCHF ਦਾ ਦੱਸ ਦਿੱਤਾ ਅਤੇ PCHF ਔਰ ਟਰਾਂਸਪੇਰੈਂਟ ਐਂਡ ਨੇ ਮਿਲ ਕੇ ਸਾਡਾ ਉਹ ਕਰਵਾ ਦਿੱਤਾ 4 ਮਾਰਚ ਨੂੰ ਆਪਰੇਸ਼ਨ ਹੋ ਗਿਆ ਉਹ ਬਹੁਤ ਅੱਛੇ ਤਰੀਕੇ ਨਾਲ ਹੋ ਗਿਆ ਲਾਹੌਰ ਯੂਨੀਵਰਸਿਟੀ ਇਹਨਾਂ ਨੇ ਕਰਵਾ ਦਿੱਤਾ ਸਾਫ਼ ਸੁਥਰਾ ਮਾਹੌਲ ਹੈ ਅਮਲੇ ਦਾ ਤਾਮਨ ਬਹੁਤ ਅੱਛਾ ਹੈ ਅਸੀਂ ਮੁਤਮਿਨ ਹਾਂ ਜੀ ਸਾਡਾ ਨਾ ਹਸਪਤਾਲ ਦੇ ਅੰਦਰ ਆਪਰੇਸ਼ਨ ਦਾ ਔਰ ਦਵਾਈਆਂ ਵਗੈਰਾ ਦਾ ਕੋਈ 1 ਰੁਪਿਆ ਨਹੀਂ ਖਰਚਾ ਹੋਇਆ ਉਹ ਸਾਰਾ ਟਰਾਂਸਪੇਰੈਂਟ ਐਂਡ ਔਰ PCHF ਨੇ ਪੇ ਕੀਤਾ ਔਰ ਬਹੁਤ ਅੱਛੇ ਤਰੀਕੇ ਨਾਲ ਸਾਡਾ ਇਲਾਜ ਹੋ ਗਿਆ ਜੀ ਟਰਾਂਸਪੇਰੈਂਟ ਐਂਡ ਔਰ PCHF ਦਾ ਦੋਨਾਂ ਦਾਰਿਆਂ ਦਾ ਬਹੁਤ ਸ਼ੁਕਰੀਆ ਜਿਹੜੇ ਇਹ ਗਰੀਬ ਬੰਦਿਆਂ ਦਾ ਹੱਕਦਾਰਾਂ ਦਾ ਇਲਾਜ ਕਰਵਾ ਰਹੇ ਔਰ ਜਿਹੜੇ ਇਹਨਾਂ ਦੇ ਡੋਨਰ ਨੇ ਉਹਨਾਂ ਦੇ ਬਹੁਤ ਸ਼ੁਕਰੀਆ ਉਹ ਵੀ ਉਹਨਾਂ ਨਾਲ ਤਾਮਨ ਕਰਦੇ ਰਹਿਣ ਹੋਰ ਵੀ ਬੰਦੇ ਤਾਮਨ ਕਰਨ ਤਾਂ ਕਿ ਇਹ ਹੋਰ ਹੱਕਦਾਰਾਂ ਦਾ ਇਲਾਜ ਕਰਵਾਉਣ ਗਰੀਬਾਂ ਦਾ